हाँ जी, सत श्री अकाल जी। चैनल हीरे बंदे तो अज असी फिर तुहाडे नाल जुड़े हाँ। कोशिश करते रहने जी कि अजिहे लोगों की जिहड़ी बायोग्राफी तुहाडे मूहरे पेश करते रहिए जिन्हां ने दुनिया नालों हट के कुछ किया। जिहड़े लोग 1-2% ही हुंदे ने सारी दुनिया दे विच, ते अज असी गल करनी आ उस प्लेटफॉर्म बारे कि जेड़े अज सारे असी यूज़ कर रहे हैं। असी भी जे अपनी गल तुहाडे तक पहुँचा पा रहे हैं तां इस प्लेटफॉर्म के जरिए। हाँ जी, असी गल करनी है यूट्यूब की। यूट्यूब किदां बनी, किसने इन्हां नूं यूट्यूब नूं किसने बनाया सी, ते की कारण सी कि यूट्यूब बनी, ते अज जिस मुकाम ते यूट्यूब वैबसाइट एप्लीकेशन पहुँची आ उत्थे पहुँचना कोई आम गल नहीं है। ते दुनिया दे विच यूट्यूब अपना जिहड़ा नाम बना चुकी है, ते अपना जिहड़ा सिक्का अपने पैर पूरी तरह नाल जमा चुकी है। ते इह बेसिकली जिहड़ी यूट्यूब है वह एक अमेरिकन बेस कंपनी है। ते इन्हां दे जिहड़े फाउंडर सी उह तीन बंदे सीगे। तीन बंदिआं ने रल के यह एक जिहड़ी कार्ड कह सकदे आ कढ़ी सी, कि एक आइडिया आया सी दिमाग च कि एक एहो जी वैबसाइट बनाउने आ जिहदे ते असी अपनी वीडियो अपलोड कर सकते हैं, जिन्नी भी मर्जी वड्डी वीडियो अपलोड आप कर सकते हैं, तो लोगों को आप दिखा सकते हैं। किदां वो आइडिया दिमाग च आंदा, तीन बंदे किहड़े सी पहलां वो दस दिया तुहानू। पेपॉल कंपनी के जिहड़े एक फॉर्मल जिहड़े एम्पलाई सीगे तीन बंदे, एक सीगा जी चैड हरले, एक सीगा स्टीव चैन, ते एक सीगा जावेद करीम। ये तीन बंदे ने जिहड़े ये यूट्यूब के फाउंडर सीगे। कहा जाता जी कि फरवरी 2005 दे विच जिहड़ी ये यूट्यूब आ जिहड़ी होंद दे विच आई सी, डिस्कवर हुई सी 2005 दे विच। ते सारयां नूं पता जी कि अज दे टाइम च सैकंड नंबर ते जे कोई सर्च इंजन है तां उह यूट्यूब आ, पहले नंबर ते गूगल, ते दूजे नंबर ते असी कोई भी चीज़ जे लभणी आ, कुछ भी नॉलेज लैणी आ, कुछ भी असी किसी भी तरह की जानकारी लैनी है तो असी यूट्यूब दे उत्ते सर्च जरूर करते हैं। तो वह जिहड़ी 2005 दे विच जिहड़ी यूट्यूब शुरू हुई सी, ते 2017 तक जे मैं रिकॉर्ड की गल करा 400 घंटे की जिहड़ी वीडियो हर मिनट यूट्यूब ते पैंदी है, ते 2019 तक जिहड़ा रिकॉर्ड है वह 500 तो भी वध घंटे एवरी मिनट जिहड़ी वीडियोज़ अपलोड यूट्यूब दे उत्ते हुंदियां ने। ते इनकम दी जे गल करिए सालाना यूट्यूब 1500 करोड़, यानी कि US डॉलर की जे गल करा 15 बिलियन एनुअल इनकम आ जी, 1500 करोड़ जिहड़ा इंडियन बनता रूपीज दे विच। ते जदों ये यूट्यूब स्टार्ट हुई सी 2005 दे विच, 2005 च 30,000 व्यू एक दिन च इन्हां नूं आउणे शुरू होए सी। उस तो बाद 6 महीने तक 2005 फरवरी तो 6 महीने 2 मिलियन तक के पहुँच गए सी, 6 महीने दे विच विच जिहड़े व्यू सीगे एक दिन दे। ते मार्च 2006 तक कह लो कि एक साल का जिहड़ा टाइम पूरा करन तो बाद 25 मिलियन जिहड़ियां वीडियोज़ यूट्यूब दे उत्ते अपलोड हो चुकियां सी एक साल दे विच विच। ते एक दिन दे विच जिहड़ियां 20,000 वीडियोज़ दी एवरेज जिहड़ी यूट्यूब दी वो हो चुकी सी, कि एक दिन दे विच 20,000 वीडियोज़ जिहड़ियां यूट्यूब ते अपलोड होणियां शुरू हो गईयां सी। उस तो बाद जी जून 2006 दे विच इन्हां ने मार्केटिंग शुरू की, एडवरटाइजिंग शुरू की NBC दे नाल रल के। उस तो बाद जी 2006 दे विच जिहड़ी यूट्यूब कंपनी है वह गूगल ने टेक ओवर कर ली सी, ते गूगल ने यह टेक ओवर दा जिहड़ा उन्हां नूं कीमत दित्ती सीगी वह सी जी 1.65 बिलियन डॉलर, जाने कि 1.65 बिलियन डॉलर दे विच जिहड़ी गूगल ने यूट्यूब खरीदी सी। ते उस तो बाद जे आपां गल करिए जी कि पहली वीडियो जिहड़ी यूट्यूब दे उत्ते वह किहड़ी सी, तां मैं दसना चाहूँगा जी पहली वीडियो जिहड़े फाउंडर सीगे, जिहड़े तीन फाउंडर सी उन्हां विच्चों ही एक जिहड़ा बंदा सी जावेद करीम, उहदे चैनल तो एक पहली वीडियो उत्थे पई सी। ते वह वीडियो का जिहड़ा कारण सीगा किदां बनी सी कि स्टीव चैन जिहड़ा
ਫਾਊਂਡਰ ਦੇ ਵਿੱਚੋਂ ਇੱਕ ਨਾਮ ਆ। ਉਹਦੇ ਘਰੇ ਪਾਰਟੀ ਸੀ 2005 ਦੇ ਵਿੱਚ, ਤੇ ਉਹ ਪਾਰਟੀ ਦੇ ਵਿੱਚ ਜਵੇਦ ਕਰੀਮ ਜਿਹੜਾ ਮੌਜੂਦ ਨਹੀਂ ਸੀਗਾ, ਤੇ ਉਸ ਤੋਂ ਬਾਅਦ ਜਵੇਦ ਕਰੀਮ ਚਾਹੁੰਦਾ ਸੀ ਕਿ ਉਹ ਪਾਰਟੀ ਦੀਆਂ ਵੀਡੀਓਜ਼ ਦੇਖੇ, ਤੇ ਜਦੋਂ ਸਟੀਵ ਚੈਨ ਨੇ ਕੋਸ਼ਿਸ਼ ਕੀਤੀ ਕਿ ਉਹ ਜਵੇਦ ਕਰੀਮ ਨੂੰ ਕਿਸੇ ਤਰ੍ਹਾਂ ਵੀਡੀਓ ਭੇਜੇ ਤਾਂ ਉਹ ਉਹ 'ਚ ਨਹੀਂ ਕਾਮਯਾਬ ਹੁੰਦਾ, ਕਿਉਂਕਿ ਵੀਡੀਓ ਜਿਹੜੀ ਬਹੁਤ ਜ਼ਿਆਦਾ ਵੱਡੀ ਸੀ, ਅਤੇ ਕੋਈ ਵੀ ਇੱਦਾਂ ਦਾ ਉਦੋਂ ਪਲੈਟਫਾਰਮ ਨਹੀਂ ਸੀਗਾ ਕਿ ਉਹ ਦੂਰ ਬੈਠੇ ਬੰਦੇ ਨੂੰ ਆਪਾਂ ਕੋਈ ਵੀ ਵੀਡੀਓ ਜਿਹੜੀ ਜ਼ਿਆਦਾ ਮੈਮਰੀ ਵਾਲੀ ਹੋਵੇ ਉਹ ਭੇਜ ਸਕੀਏ। ਤਾਂ ਉਹਨਾਂ ਨੇ ਉਦੋਂ ਇੱਕ ਫੈਸਲਾ ਲਿਆ ਸੀ ਕਿ ਅਸੀਂ ਕਿਹੋ ਜਿਹਾ ਪਲੈਟਫਾਰਮ ਬਣਾਉਣਾ ਵਾ ਕਿ ਜਿਹਦੇ 'ਚ ਅਸੀਂ ਜਿੰਨੀ ਮਰਜ਼ੀ ਵੱਡੀ ਵੀਡੀਓ ਹੋਵੇ ਉਹ ਅਸੀਂ ਅਪਲੋਡ ਕਰ ਸਕੀਏ, ਅਤੇ ਬੰਦਾ ਜਿੱਥੇ ਮਰਜ਼ੀ ਬੈਠਾ ਹੋਵੇ ਉਹ ਵੀਡੀਓ ਨੂੰ ਦੇਖ ਸਕੇ। ਤਾਂ ਉਸ ਤੋਂ ਬਾਅਦ ਇੱਕ ਇੱਦਾਂ ਦਾ ਪਲੈਟਫਾਰਮ ਉਹਨਾਂ ਨੇ ਬਣਾ ਕੇ ਜਿਹੜੀ ਪਹਿਲੀ ਵੀਡੀਓ ਉਹ ਅਪਲੋਡ ਕੀਤੀ ਸੀ ਜੀ 23 ਅਪ੍ਰੈਲ 2005 ਨੂੰ। ਅਸੀਂ ਕਹਿ ਸਕਦੇ ਹਾਂ ਕਿ ਯੂਟਿਊਬ ਦੇ ਉੱਤੇ ਜਿਹੜੀ ਪਹਿਲੀ ਵੀਡੀਓ ਪਈ ਸੀ ਉਹ ਪਈ ਸੀ ਜੀ 23 ਅਪ੍ਰੈਲ 2005 ਨੂੰ। ਤੁਸੀਂ ਹੁਣ ਵੀ ਜਾ ਕੇ ਇਹ ਚੈੱਕ ਕਰ ਸਕਦੇ ਹੋ, ਜਵੇਦ ਉਹ ਚੈਨਲ ਦਾ ਨਾਮ ਹੈ, ਅਤੇ ਜਿਹੜਾ ਟਾਈਟਲ ਸੀਗਾ ਉਹ ਸੀਗਾ ਜੀ ਮੀ ਐਟ ਦਾ ਜੂ, ਇਹ ਉਹ ਵੀਡੀਓ ਦਾ ਟਾਈਟਲ ਹੈ, ਅਤੇ ਜਿਸ ਵਿੱਚ ਜਵੇਦ ਕਰੀਮ ਆਪ ਸੀ, ਅਤੇ ਉਹ ਵੀਡੀਓ ਉਸਨੇ ਜਿਹੜਾ ਸੈਨ ਡੀਏਗੋ ਚਿੜੀਆ ਘਰ ਹੈ ਉਹਦੇ ਵਿੱਚ ਬਣਾਈ ਸੀ, ਉਹ ਵੀਡੀਓ ਹੁਣ ਵੀ ਪਈ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਜੀ ਗੱਲ ਕਰੀਏ ਕਿ ਮੋਨੇਟਾਈਜੇਸ਼ਨ ਦਾ ਜਿਹੜਾ ਸਿਸਟਮ ਆ, ਪਾਰਟਨਰ ਪ੍ਰੋਗਰਾਮ ਆਪਾਂ ਜਿਹਨੂੰ ਕਹਿੰਦੇ ਹਾਂ, ਉਹ ਮੈਂ ਸਮਝਾਉਂਦਾ ਉਹ ਕੀ ਹੁੰਦਾ, ਅਤੇ ਕਾਫੀ ਜਣਿਆਂ ਨੂੰ ਪਤਾ ਵਾ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਰਿਹਾ ਕਿ ਅਸੀਂ ਜਿਹੜੇ ਯੂਟਿਊਬ ਤੋਂ ਰੈਵੈਨਿਊ ਲੈਂਦੇ ਹਾਂ ਜਾਂ ਯੂਟਿਊਬ ਤੋਂ ਜਿਹੜਾ ਅਸੀਂ ਪੈਸਾ ਕਮਾਉਂਦੇ ਹਾਂ, ਉਹ ਜਿਹੜਾ ਪ੍ਰੋਗਰਾਮ ਉਹ 2007 'ਚ ਸ਼ੁਰੂ ਹੋਇਆ ਸੀ, ਉਹ ਕਿੱਦਾਂ ਕਿ ਅਸੀਂ ਯੂਟਿਊਬ ਦੇ ਉੱਤੇ ਜਦੋਂ ਵੀਡੀਓ ਕੋਈ ਵੀ ਪਾਉਂਦੇ ਹਾਂ, ਕੋਈ ਵੀ ਚੈਨਲ ਬਣਾ ਸਕਦਾ, ਕੋਈ ਵੀ ਬੰਦਾ ਇਸ 'ਤੇ ਚੈਨਲ ਬਣਾ ਸਕਦਾ, ਆਪਣਾ ਜਿਹੜਾ ਕੰਟੈਂਟ ਆ ਵੀਡੀਓਜ਼ ਆਪਣੇ ਆਈਡੀਆਜ਼ ਇਹਦੇ ਉੱਤੇ ਪਾ ਸਕਦਾ, ਆਪਣੀ ਕ੍ਰੀਏਟੀਵਿਟੀ ਦਿਖਾ ਸਕਦਾ। ਅਤੇ ਜਦੋਂ ਉਸ ਚੈਨਲ ਦੇ 1000 ਸਬਸਕ੍ਰਾਈਬਰ ਅਤੇ 4000 ਘੰਟੇ ਸਾਰੀਆਂ ਵੀਡੀਓਜ਼ ਦੇ ਮਿਲਾ ਕੇ ਹੋ ਜਾਂਦੇ ਨੇ, ਤਾਂ ਤੁਹਾਨੂੰ ਯੂਟਿਊਬ ਐਲੀਜੀਬਲ ਕਰ ਦਿੰਦੀ ਆ ਕਿ ਤੁਸੀਂ ਉਹਨਾਂ ਦੇ ਨਾਲ ਟਾਈ ਅਪ ਕਰਕੇ ਪੈਸਾ ਕਮਾ ਸਕਦੇ ਹੋ। ਉਹ ਕਿੱਦਾਂ ਕਿ ਤੁਸੀਂ ਜਦੋਂ 4000 ਘੰਟੇ ਪੂਰੇ ਕਰ ਲੈਂਦੇ ਹੋ ਤਾਂ ਜਿਹੜੀਆਂ ਐਡਸ ਆਉਂਦੀਆਂ ਨੇ ਉਹਦਾ ਰੈਵੈਨਿਊ ਜਿਹੜਾ ਯੂਟਿਊਬ ਤੁਹਾਨੂੰ ਦਿੰਦੀ ਹੈ, 45% ਉਹ ਜਿਹੜਾ ਰੈਵੈਨਿਊ ਜਿੰਨਾ ਵੀ ਹੁੰਦਾ ਉਹ ਯੂਟਿਊਬ ਆਪ ਰੱਖਦੀ ਹੈ, ਅਤੇ 55% ਜਿਹੜਾ ਰੈਵੈਨਿਊ ਆ ਉਹ ਕ੍ਰੀਏਟਰ ਨੂੰ ਦਿੰਦੀ ਆ, ਮਤਲਬ ਕਿ ਜਿਹਦਾ ਚੈਨਲ ਆ ਉਸ ਨੂੰ ਦਿੰਦੀ ਆ, ਜਿਹੜਾ ਬੰਦਾ ਵੀਡੀਓਜ਼ ਅਪਲੋਡ ਕਰਦਾ 55% ਜਿਹੜਾ ਪੈਸਾ ਵਾ ਉਹਦਾ ਹੁੰਦਾ ਵਾ। ਇਹ ਜਿਹੜਾ ਪ੍ਰੋਗਰਾਮ ਆ ਉਹ 2007 'ਚ ਯੂਟਿਊਬ ਨੇ ਸ਼ੁਰੂ ਕੀਤਾ ਸੀ, ਜਿਹੜੀ ਬਹੁਤ ਹੀ ਵਧੀਆ ਗੱਲ ਆ। ਤੁਹਾਡੇ ਕੋਲ ਕੋਈ ਟੈਲੈਂਟ ਆ, ਤੁਹਾਡੇ ਕੋਲ ਕੋਈ ਕ੍ਰੀਏਟੀਵਿਟੀ ਆ, ਤੁਸੀਂ ਆਪਣਾ ਯੂਟਿਊਬ 'ਤੇ ਚੈਨਲ ਬਣਾ ਕੇ ਲੋਕਾਂ ਮੂਹਰੇ ਪੇਸ਼ ਕਰ ਸਕਦੇ ਹੋ। ਜੇ ਉਹਦੇ 'ਚ ਦਮ ਆ ਅਤੇ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਉਹ ਜਿਹੜਾ ਚੈਨਲ ਆ ਆਊਟਪੁੱਟ ਜ਼ਰੂਰ ਦਿੰਦਾ, ਤੁਹਾਡੀ ਜਿਹੜੀ ਕਲਾ ਵਾ ਤੁਹਾਡਾ ਟੈਲੈਂਟ ਆ ਉਹਦਾ ਮੁੱਲ ਜ਼ਰੂਰ ਪਾਉਂਦਾ। ਅਤੇ ਮੈਂ ਇੱਥੇ ਕਹਿਣਾ ਚਾਹੂੰਗਾ ਕਿ ਬਹੁਤ ਵਧੀਆ ਪਲੈਟਫਾਰਮ ਸਾਰਿਆਂ ਲਈ ਆ ਜੇ ਇਹਨੂੰ ਯੂਜ਼ ਕੀਤਾ ਜਾਵੇ ਸਹੀ ਢੰਗ ਦੇ ਨਾਲ। ਅਤੇ ਜੇ ਅੱਜ ਦੀ ਮੈਂ ਗੱਲ ਕਰਾਂ ਯੂਟਿਊਬ 'ਤੇ, ਅੱਜ 1 ਸਕਿੰਟ 'ਚ 1 ਘੰਟੇ ਦੀ ਵੀਡੀਓ ਐਵਰੇਜ ਨਾਲ ਅਪਲੋਡ ਹੁੰਦੀ, ਮਤਲਬ ਕਿ 1 ਸਕਿੰਟ ਜਦੋਂ ਲੰਘਦਾ ਤਾਂ 1 ਘੰਟੇ ਦੀ ਜਿਹੜੀ ਵੀਡੀਓ ਜਿਹੜੀ ਯੂਟਿਊਬ 'ਤੇ ਪੈ ਜਾਂਦੀ ਆ, ਅਤੇ 4 ਬਿਲੀਅਨ ਜਿਹੜੀਆਂ ਵੀਡੀਓਜ਼ ਵਿਊ 1 ਦਿਨ 'ਚ ਯੂਟਿਊਬ ਦੇ, ਅੱਜ ਮੈਂ ਪ੍ਰੈਜੈਂਟ ਦੀ ਗੱਲ ਕਰ ਰਿਹਾ ਕਿ ਹੈਗੇ ਆ, ਅਤੇ 70% ਜਿੱਦਾਂ ਮੈਂ ਦੱਸਿਆ US ਬੇਸ ਕੰਪਨੀ ਆ ਯੂਟਿਊਬ, ਪਰ 70% ਜਿਹੜਾ ਟ੍ਰੈਫਿਕ ਅੱਜ ਅਮਰੀਕਾ ਦੇ ਬਾਹਰੋਂ ਯੂਟਿਊਬ 'ਤੇ ਆ ਰਿਹਾ। ਅਤੇ ਯੂਟਿਊਬ ਅੱਜ 39 ਦੇਸ਼ਾਂ ਦੇ ਵਿੱਚ 54 ਲੈਂਗੁਏਜ ਜਿਹੜੀਆਂ ਨੇ ਜਿਹਦੇ ਵਿੱਚ ਪੰਜਾਬੀ ਵੀ ਆਉਂਦੀ ਹੈ ਉਹਦੇ ਵਿੱਚ ਯੂਟਿਊਬ 'ਤੇ ਆਪਾਂ ਵੀਡੀਓਜ਼ ਪਾ ਸਕਦੇ ਹਾਂ। ਅਤੇ 39 ਦੇਸ਼ਾਂ ਦੇ ਵਿੱਚ ਜਿਹੜੀ ਯੂਟਿਊਬ ਉਹ ਜਾਂਦੀ ਹੈ, ਅਤੇ 54 ਜਿਹੜੀਆਂ ਲੈਂਗੁਏਜ ਦੇ ਵਿੱਚ ਵੀਡੀਓਜ਼ ਇੱਥੇ ਆਪਾਂ ਨੂੰ ਮਿਲਦੀਆਂ ਨੇ ਯੂਟਿਊਬ 'ਤੇ। ਸੋ ਇੱਕ ਇਹ ਛੋਟੀ ਜਿਹੀ ਕਹਾਣੀ ਸੀ ਯੂਟਿਊਬ ਦੀ ਕਿ ਕਿੱਦਾਂ 3 ਬੰਦਿਆਂ ਨੇ ਰਲ ਕੇ ਇਹ ਇੱਕ ਪਲੈਟਫਾਰਮ ਬਣਾਇਆ, ਅਤੇ ਇੱਕ ਮੌਕਾ ਦਿੱਤਾ ਵਾ ਸਾਨੂੰ ਸਾਰਿਆਂ ਨੂੰ ਕਿ ਅਸੀਂ ਆਪਣਾ ਜਿਹੜਾ ਟੈਲੈਂਟ ਆ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਇਸ 'ਤੇ ਦਿਖਾ ਸਕੀਏ। ਅਤੇ ਜੇ ਤੁਸੀਂ ਦਮ ਰੱਖਦੇ ਹੋ ਕਿ ਤੁਸੀਂ ਆਪਣੇ ਆਪ 'ਚ ਸਬਰ ਰੱਖਦੇ ਹੋ, ਦਮ ਰੱਖਦੇ ਹੋ, ਅਤੇ ਤੁਸੀਂ ਇਸ ਯੂਟਿਊਬ ਤੋਂ ਬਹੁਤ ਕੁਛ ਕਰ ਸਕਦੇ ਹੋ, ਆਪਣਾ ਜਿਹੜਾ ਵਧੀਆ ਇਨਕਮ ਵੀ ਇਸ ਪਲੈਟਫਾਰਮ ਤੋਂ ਲੈ ਸਕਦੇ ਹੋ। ਪਰ ਕਿਸੇ ਵੀ ਤਰ੍ਹਾਂ ਦਾ ਮਿਸਯੂਜ਼ ਜਾਂ ਕੋਈ ਵੀ ਸ਼ਾਰਟਕੱਟ ਅਪਣਾ ਕੇ ਮੈਂ ਕਹਿਣਾ ਚਾਹੂੰਗਾ ਐਂਡ 'ਤੇ ਕਿ ਕੋਈ ਵੀ ਕੋਸ਼ਿਸ਼ ਇੱਦਾਂ ਦੀ ਨਾ ਕੀਤੀ ਜਾਵੇ
कि असी जड़ा यूट्यूब दी गाइडलाइनस भी उन्होंने भी खरे ना उतरीए तो लोगों जोड़े व्यूज़ ने उन्होंने भी देखने कोई कंटेंट ना चंगा लगे कुछ भी इदा का पैसे कमाने के लिए ना किया जाए एक वधिया कंटेंट वधिया चीज़ा यूट्यूब पर अपलोड करो अपनी कला दिखाओ तो लोगों के सामने लैके आओ तो अपना जोड़ा बनता मुल लो तुम साडियो टाइम दिता बहुत बहुत धन्यवाद जी। तो वीडियो शेयर कर दौ चैनल सबसक्राइब जरूर कर दौ जी।